ਲੱਕੀ ਨਾਲ ਮੈਂ ਲੱਕੀ ਬੋਲਣਾ ਲੱਕੀ ਅਸੀਂ ਸੁਨਾਣ ਬੋਲਣਾ ਉਹ ਐਮਐਲਏ ਦਾ ਨਾਮ ਲੈਂਦਾ ਪਾਈਪਿੰਗ ਇਸ ਦੀ ਬਾਹਰ ਓਪਨ ਕੜੀ ਨਹੀਂ ਇੰਨੀ ਤਿੰਨ ਦਰਾਨ ਇਸ ਜ਼ਿਆਦਾ ਨਹੀਂ ਆਣੀ ਇਸ ਤਿੰਨ ਦਰਾਨ ਇਸ ਤਿੰਨ ਦੇ ਅੰਦਰ ਨਹੀਂ ਆਣੀ ਨਹੀਂ ਆਣੀ ਹਾਂ ਉਹ 에ਅਰ ਪਾਈਪ हाँ गैस पाइप बस ऊपर करने की एंटर कमांड करना बोला है ऊपर करने की एंटर कमांड करनी ऊपर करती को जा मेरा सीढ़ी आनी ठीक ला जी इस पर ही